ਅੱਜ ਆਪਾਂ ਗੱਲ ਕਰਦੇ ਹਾਂ ਐਲਬਰਟਾ ਓਪਰਚੁਨਿਟੀ ਸਟਰੀਮ। ਐਲਬਰਟਾ ਇੱਕ ਬਹੁਤ ਵਧੀਆ ਪ੍ਰੋਵਿੰਸ ਹੈ ਤੇ ਹੁਣ ਕਾਫੀ ਲੋਕੀ ਮੂਵ ਕਰ ਰਹੇ ਆ ਐਲਬਰਟਾ, ਈਵਨ ਫਰਮ ਓਨਟਾਰੀਓ ਐਂਡ ਅਦਰ ਪਲੇਸਿਸ ਐਸ ਵੈਲ, ਕਿਉਂਕਿ ਉੱਥੇ ਟੈਕਸਿਸ ਵੀ ਘੱਟ ਹੈਗੇ ਆ, ਘਰਾਂ ਦੇ ਰੇਟ ਵੀ ਘੱਟ ਹੈਗੇ ਆ, ਤੇ ਦਿਸ ਮਾਈਟ ਬੀ ਅ ਗੁੱਡ ਆਪਸ਼ਨ ਫॉर ਪੀਆਰ ਐਸ ਵੈਲ। ਤੇ ਅੱਜ ਆਪਾਂ ਗੱਲ ਕਰਾਂਗੇ ਐਲਬਰਟਾ ਓਪਰਚੁਨਿਟੀ ਸਟਰੀਮ ਦੇ ਵਿੱਚ ਕੀ ਕੀ ਵਰਕ ਪਰਮਿਟ ਰਿਕੁਆਇਰਮੈਂਟਸ ਹੈਗੀਆਂ, ਕੀ ਐਕਸਪੀਰੀਅੰਸ ਰਿਕੁਆਇਰਮੈਂਟਸ ਹੈਗੀਆਂ, ਜੌਬ ਆਫਰ ਦੀ ਕੀ ਰਿਕੁਆਇਰਮੈਂਟਸ ਹੈ, ਲੈਂਗੁਏਜ ਦੀ ਕੀ ਰਿਕੁਆਇਰਮੈਂਟਸ ਹੈ, ਤੇ ਐਜੂਕੇਸ਼ਨ ਦੀ ਕੀ ਰਿਕੁਆਇਰਮੈਂਟਸ ਹੈ। ਸੋ ਮੇਰੇ ਨਾਲ ਅਖੀਰ ਤੱਕ ਬਣੇ ਰਹੋ। ਮੈਂ ਕਾਫੀ ਸਾਰੀਆਂ ਵੀਡੀਓਜ਼ ਬਣਾਉਂਦਾ ਰਹਿਣਾ ਇਸ ਇਮੀਗ੍ਰੇਸ਼ਨ ਦੇ ਟੌਪਿਕ ਤੇ, ਟਿਪਸ ਐਂਡ ਟ੍ਰਿਕਸ ਤੇ ਡਿਫਰੈਂਟ ਪ੍ਰੋਗਰਾਮਸ ਪਾਥਵੇਜ਼ ਜਿਹੜੇ ਅਵੇਲੇਬਲ ਹੋ ਸਕਦੇ ਆ ਤੁਹਾਡੇ ਲਈ। ਤੇ ਮੇਰਾ ਨਾਮ ਹੈ ਦਿਲ ਸੰਧੂ ਤੇ ਮੈਂ CICC ਲਾਇਸੈਂਸਡ ਇਮੀਗ੍ਰੇਸ਼ਨ ਕੰਸਲਟੈਂਟ ਬੇਸਡ ਆਊਟ ਆਫ ਓਨਟਾਰੀਓ ਕੈਨੇਡਾ। ਸੋ ਵਿਦਆਊਟ ਐਨੀ ਫਰਦਰ ਡਿਊ ਲੈਟਸ ਡਾਈਵ ਇਨਟੂ ਟੁਡੇਜ਼ ਟੌਪਿਕ। ਹੁਣ ਆਪਾਂ ਗੱਲ ਕਰਦੇ ਹਾਂ ਐਲਬਰਟਾ ਓਪਰਚੁਨਿਟੀ ਸਟਰੀਮ ਦਾ ਇੱਕ ਓਵਰਵਿਊ। ਇਹ ਕਿਹਦੇ ਲਈ ਹੈ? ਸੋ ਇਟ ਇਜ਼ ਫॉर ਟੈਂਪਰੇਰੀ ਫੋਰਨ ਵਰਕਰਸ ਜਿਹੜੇ ਆਲਰੇਡੀ ਫੁੱਲ ਟਾਈਮ working ਹੈਗੇ ਆ in Alberta and have a full-time job offer from an Alberta employer in an eligible occupation। ਇਹਦੇ ਵਿੱਚ word eligible occupation ਬੜਾ ਇੰਪੋਰਟੈਂਟ ਹੈਗਾ, ਕਿਉਂਕਿ ਉਹਨਾਂ ਨੇ ਇੱਕ ਨੈਗੇਟਿਵ ਲਿਸਟ ਦਿੱਤੀ ਹੋਈ ਹੈ ineligible occupations ਦੀ, which may change at any time, but ਉਹ ਲਿਸਟ ਤੋਂ ਇਲਾਵਾ occupation ਤੁਹਾਡਾ ਐਕਸਪੀਰੀਅੰਸ ਹੋਣਾ ਚਾਹੀਦਾ ਤੇ ਤੁਹਾਡੇ ਕੋਲ ਜੌਬ ਆਫਰ ਹੋਣੀ ਚਾਹੀਦੀ ਹੈ। ਸੋ ਕੈਂਡੀਡੇਟ ਆਲਸੋ ਮਸਟ ਹੈਵ either an LMIA based work permit ਜਾਂ ਫਿਰ one of the accepted LMI exempt work permit। ਤੇ ਇਸ ਤੋਂ ਇਲਾਵਾ ਹੋਰ minimum eligibility criteria, residency related work permit type, occupation, language, education, Alberta job offer and work experience, ਉਹਦੇ ਬਾਰੇ ਆਪਾਂ ਸਾਰੀ ਗੱਲ ਕਰਾਂਗੇ ਅੱਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ eligibility, residency ਤੇ work permit requirements। ਉਹ ਕਹਿੰਦੇ ਕਿ at the time of your application ਜਦੋਂ submit ਹੁੰਦੀ ਆ ਤਾਂ AIP assesses your application and you must have a valid temporary residence status। ਸੋ ਅਗਰ ਤੁਸੀਂ ਵਰਕ ਪਰਮਿਟ ਤੇ ਹੋ ਤਾਂ ਤੁਹਾਡਾ ਵਰਕ ਪਰਮਿਟ ਵੈਲਿਡ ਹੋਣਾ ਚਾਹੀਦਾ, ਉਹ ਮੇਨਟੇਨਡ ਸਟੇਟਸ ਤੇ ਨਹੀਂ ਹੋਣਾ ਚਾਹੀਦਾ, ਜਾਂ ਇੰਪਲਾਈਡ ਸਟੇਟਸ ਤੇ ਨਹੀਂ ਹੋਣਾ ਚਾਹੀਦਾ, ਜਾਂ ਰੈਸਟੋਰੇਸ਼ਨ ਤੇ ਨਹੀਂ ਹੋਣਾ ਚਾਹੀਦਾ। that authorizes you to work in Canada। ਦੂਜੀ ਉਹ ਗੱਲ ਕਰਦੇ ਜਿਹੜੇ ਵੈਲਿਡ ਵਰਕ ਪਰਮਿਟਸ ਹੁੰਦੇ ਆ ਆਰ ਬੇਸਡ ਔਨ ਦਾ ਫੋਲੋਇੰਗ। ਪਹਿਲਾ, ਜਾਂ ਤਾਂ ਉਹ LMI ਬੇਸ ਹੁੰਦੇ ਜਾਂ ਉਹ LMI ਐਗਜ਼ੈਂਪਟ ਵਰਕ ਪਰਮਿਟਸ ਹੁੰਦੇ। ਫॉर एग्जांपल ਇਹਨਾਂ ਨੇ ਐਗਜ਼ਾਮਪਲ ਦਿੱਤੀ ਆ ਜਿਵੇਂ ਇੰਟਰਨੈਸ਼ਨਲ ਟ੍ਰੇਡ ਐਗਰੀਮੈਂਟਸ ਹੋ ਗਏ, ਜਾਂ ਇੰਟਰ ਕੰਪਨੀ ਟ੍ਰਾਂਸਫਰਸ ਹੋ ਗਏ, ਜਾਂ ਫ੍ਰੈਂਕੋਫੋਨ ਮੋਬਿਲਿਟੀ ਹੋ ਗਈ, ਜਾਂ R205D ਫॉर ਰਿਲੀਜੀਅਸ ਵਰਕਰਸ ਹੋ ਗਏ। ਤੇ ਇਹਦੇ ਵਿੱਚ ਵਨਰੇਬਲ ਓਪਨ ਵਰਕ ਪਰਮਿਟ ਵੀ ਇਨਕਲੂਡਡ ਹੈਗੇ। ਇਸ ਤੋਂ ਇਲਾਵਾ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੋਲਡਰਸ ਆ ਉਹ ਵੀ ਐਲੀਜੀਬਲ ਹੈ ਅਗਰ ਉਹਨਾਂ ਨੇ ਪੋਸਟ ਗ੍ਰੈਜੂਏਟ ਐਲੀਜੀਬਲ ਪ੍ਰੋਗਰਾਮ ਫਰੋਮ ਅਲਬਰਟਾ ਤੋਂ ਪੜ੍ਹਾਈ ਕੀਤੀ ਹੈ ਜਾਂ ਖਤਮ ਕੀਤੀ ਹੈ, ਰਾਈਟ। ਇਸ ਤੋਂ ਇਲਾਵਾ ਜਿਹੜੇ ਓਪਨ ਵਰਕ ਪਰਮਿਟ ਅੰਡਰ ਪਬਲਿਕ ਪਾਲਿਸੀ ਉਹ ਵੀ ਐਗਜ਼ੈਂਪਟ ਹੋ ਜਾਂਦੇ ਆ। ਉਹ ਵੀ ਤਾਂ ਹੀ ਕੰਡੀਸ਼ਨ ਹੈਗੀ ਹੈ ਕਿ ਅਗਰ ਉਹਨਾਂ ਨੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਿਹੜਾ ਉਹਨਾਂ ਨੂੰ ਮਿਲਿਆ ਸੀ ਇਸ ਬੇਸਡ ਔਨ ਅਲਬਰਟਾ ਜਿਹੜੀ ਸਟੱਡੀ ਕੀਤੀ ਹੈ, ਜਾਂ ਉਹਨਾਂ ਨੇ ਕੁਝ ਹੋਰ ਦੱਸੇ ਜਿਵੇਂ ਫॉर एग्जांपल ਓਪਨ ਵਰਕ ਪਰਮਿਟ ਇਸ਼ੂਡ ਅੰਡਰ ਦ ਪਬਲਿਕ ਪਾਲਿਸੀ ਫॉर ਹਾਂਗਕਾਂਗ ਰੀਸੈਂਟ ਗ੍ਰੈਜੂਏਟਸ, ਜਾਂ ਫॉर ਜਿਹੜੀ ਯੂਕਰੇਨੀਅਨ ਦੀਆਂ ਟੈਂਪਰੇਰੀ ਮੈਜਰਸ ਕੀਤੀਆਂ ਸੀ ਉਹਨਾਂ ਨੇ। ਆਕੂਪੇਸ਼ਨ ਰਿਕੁਆਇਰਮੈਂਟਸ ਕੀ ਹੈਗੀਆਂ? ਐਟ ਦ ਟਾਈਮ ਆਫ ਯਰ ਐਪਲੀਕੇਸ਼ਨ ਇਜ਼ ਸਬਮਿਟਡ and at the time the AAIP assesses your application, you must work in an eligible occupation। The occupation you are working at the time your application submitted is your current occupation। ਉਹਨਾਂ ਨੇ ਇੱਕ ਡੈਫੀਨੇਸ਼ਨ ਦਿੱਤੀ ਹੈ ਕਿ ਕਰੰਟ ਆਕੂਪੇਸ਼ਨ ਕਿਹਨੂੰ ਕਹਿੰਦੇ ਆ, ਕਿ ਜਦੋਂ ਤੁਸੀਂ ਐਪਲੀਕੇਸ਼ਨ ਸਬਮਿਟ ਕੀਤੀ ਹੈ ਜਿਸ ਆਕੂਪੇਸ਼ਨ ਤੁਸੀਂ ਕੰਮ ਕਰ ਰਹੇ ਸੀ ਉਹਨੂੰ ਕਰੰਟ ਆਕੂਪੇਸ਼ਨ ਕਹਿ ਦਿੰਦੇ ਆ। ਤੇ ਲਾਸਟ ਬਟ ਨਾਟ ਦ ਲੀਸਟ ਜਿਹੜੀ ਚੀਜ਼ ਇੰਟਰਸਟਿੰਗ ਹੈਗੀ ਹੈ ਕਿ ਇਹਦੇ ਵਿੱਚ ਸਾਰੇ ਹੀ ਟੀਅਰਸ ਐਲੀਜੀਬਲ ਹੈ। all the 6 tiers from 0, 1, 2, 3, 4 and 5 are eligible other than the ineligible occupations ਦੀ ਜਿਹੜੀ ਉਹਨਾਂ ਨੇ ਲਿਸਟ ਦਿੱਤੀ ਹੈ। ਹੁਣ from my last calculation it was 34 occupation ਜਿਹੜੇ ineligible ਹੈ, ਜਿਵੇਂ ਲੈਜਿਸਲੇਟਰਸ ਹੋ ਗਏ, ਜੱਜਿਸ ਹੋ ਗਏ, ਸਕੂਲ ਟੀਚਰਸ ਹੋ ਗਏ, ਮਿਊਜ਼ੀਸ਼ੀਅਨਸ ਹੋ ਗਏ, अर्ਲੀ ਚਾਈਲਡਹੁੱਡ ਐਜੂਕੇਟਰਸ ਹੋ ਗਏ ਜਿਨ੍ਹਾਂ ਕੋਲ ਸਰਟੀਫਿਕੇਸ਼ਨ ਨਹੀਂ ਹੈਗੇ ਜਾਂ ਲਾਇਸੈਂਸ ਨਹੀਂ ਹੈਗੇ, ਐਥਲੀਟਸ ਹੋ ਗਏ, ਰੀਅਲ estate ਏਜੰਟਸ ਹੋ ਗਏ, ਹੋਮ ਚਾਈਲਡ ਕੇਅਰ ਪ੍ਰੋਵਾਈਡਰਸ ਹੋ ਗਏ, ਅਦਰ ਪਰਫਾਰਮੈਂਸ, ਅਦਰ ਸੇਲਸ ਰਿਲੇਟਡ ਆਕੂਪੇਸ਼ਨਸ। ਤਾਂ ਤੁਸੀਂ ਇਹ ਸਾਰੀ ਲਿਸਟ ਦੇਖ ਸਕਦੇ ਹੋ। ਲੈਂਗੁਏਜ ਰਿਕੁਆਇਰਮੈਂਟਸ ਬਹੁਤ ਘੱਟ ਹੈ। ਅਗਰ ਤੁਸੀਂ ਟੀਅਰ 0, 1, 2 ਔਰ 3 ਦੇ ਵਿੱਚੋਂ ਤੁਹਾਡੀ ਆਈਦਰ ਇੰਗਲਿਸ਼ ਜਾਂ ਫ੍ਰੈਂਚ CLB ਲੈਵਲ 5 ਚਾਹੀਦਾ, ਤੇ ਜੇ ਤੁਸੀਂ ਟੀਅਰ 4 ਜਾਂ ਟੀਅਰ 5 ਚ ਤੁਹਾਡਾ ਆਕੂਪੇਸ਼ਨ ਹੈ ਤੁਹਾਨੂੰ CLB ਲੈਵਲ 4 ਚਾਹੀਦਾ ਆਈਦਰ ਇਨ ਇੰਗਲਿਸ਼ ਔਰ ਫ੍ਰੈਂਚ। ਜੇ ਮੈਂ ਇੰਗਲਿਸ਼ ਦੀ ਗੱਲ ਕਰ ਲਾਂ, ਜੇ ਮੈਂ ਆਇਲਸ ਦੀ ਗੱਲ ਕਰਾਂ ਤਾਂ CLB 5 would be means ਰੀਡਿੰਗ 'ਚ ਤੁਹਾਡੇ 4 ਹੈਗੇ ਆ, ਰਾਈਟਿੰਗ, ਲਿਸਨਿੰਗ ਤੇ ਸਪੀਕਿੰਗ ਜਿਹੜੀ ਐਬਿਲਿਟੀ ਉਹਦੇ ਵਿੱਚ 5 ਹੈ। ਇਹਦੇ ਵਿੱਚ ਇੱਕ ਇੰਟਰਸਟਿੰਗ ਚੀਜ਼ ਉਹਨਾਂ ਨੇ ਨਰਸ ਏਡਸ ਦੀ ਗੱਲ ਕੀਤੀ ਹੈ। ਈਵਨ ਦੋ ਨਰਸ ਏਡਸ ਤੁਸੀਂ ਦੇਖ ਸਕਦੇ ਹੋ ਕਿ ਉਹ ਟੀਅਰ 3 ਚ ਆਉਂਦਾ ਹੈ, ਬਟ ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਉਹ ਹਾਇਰ ਹੈਗੀ ਹੈ, CLB ਲੈਵਲ 7 ਹੈਗੀ ਹੈ। ਮੇ ਬੀ ਦ ਰੀਜ਼ਨ ਇਜ਼ ਬਿਕੋਜ਼ ਦੇ ਡੀਲ ਵਿਦ ਪੇਸ਼ੈਂਟਸ ਐਂਡ ਦੇ ਡੋਂਟ ਵਾਂਟ ਕਿ ਤੁਹਾਡੀ ਜਿਹੜੀ ਇੰਗਲਿਸ਼ ਲੈਵਲ ਹੈ ਕਾਫੀ ਚੰਗਾ ਹੋਣਾ ਚਾਹੀਦਾ ਉਸ ਕੇਸ ਦੇ ਵਿੱਚ। ਇਹਦੀ ਜਿਹੜੀ ਐਜੂਕੇਸ਼ਨ ਰਿਕੁਆਇਰਮੈਂਟਸ ਹੈਗੀਆਂ ਉਹ ਕਾਫੀ ਘੱਟ ਹੈਗੀਆਂ।
So all applicants other than the postgraduate work permit holders, ਉਹਨਾਂ ਦੀ ਜਿਹੜੀ ਐਜੂਕੇਸ਼ਨ ਰਿਕੁਆਇਰਮੈਂਟਸ ਜਸਟ ਗ੍ਰੇਡ 12 ਹੈਗੀ ਹੈ, which should be equivalent to Canadian standards। ਜੇ ਤੁਹਾਡੀ ਗ੍ਰੇਡ 12 ਬਾਹਰੋਂ ਹੈਗੀ ਹੈ ਆਊਟਸਾਈਡ ਕੈਨੇਡਾ, ਤਾਂ ਇਟ ਸ਼ੁੱਡ ਬੀ ਤੁਹਾਡੀ ਐਜੂਕੇਸ਼ਨ ਕ੍ਰੈਡੈਂਸ਼ੀਅਲ ਹੋਣੀ ਚਾਹੀਦੀ ਹੈ। ਫॉर पोस्ट ग्रेजुएट वर्क परमिट ਹੋਲਡਰਸ ਕੀ ਚਾਹੀਦਾ ਹੈ ਕਿ ਵੀ ਤੁਸੀਂ ਉਹਨਾਂ ਨੇ ਐਲੀਜੀਬਲ ਅਲਬਰਟਾ ਤੋਂ ਜਿਹੜੇ ਕ੍ਰੈਡੈਂਸ਼ੀਅਲਸ ਹੈਗੇ ਉਹ ਦੱਸੇ ਹੈਗੇ, ਜਿਹੜੇ April 1st 2019 ਤੋਂ ਬਾਅਦ ਉਹ ਹੈਗੇ ਆ ਪੋਸਟ ਡਿਪਲੋਮਾ ਸਰਟੀਫਿਕੇਟ ਜਾਂ ਪੋਸਟ ਬੈਕਲੌਰੇਟ ਸਰਟੀਫਿਕੇਟ ਮਿਨੀਮਮ 1 ਸਾਲ ਦਾ ਹੋਣਾ ਚਾਹੀਦਾ ਹੈ, ਜਾਂ ਤੁਹਾਡਾ 2 ਸਾਲ ਦਾ ਡਿਪਲੋਮਾ ਪ੍ਰੋਗਰਾਮ ਹੋਏ ਜਾਂ ਡਿਗਰੀ ਹੋਏ, ਅੰਡਰ ਗ੍ਰੈਜੂਏਟ ਬੈਚਲਰਸ ਡਿਗਰੀ ਹੋਏ ਜਾਂ ਗ੍ਰੈਜੂਏਟ ਲੈਵਲ ਡਿਗਰੀ ਹੋਏ ਜਾਂ ਸਰਟੀਫਿਕੇਟ ਹੋਏ ਜਾਂ ਡਿਪਲੋਮਾ ਹੋਏ। ਸੋ ਆਹ ਸਾਰੇ ਜਿਹੜੇ ਪ੍ਰੋਗਰਾਮਸ ਹੈ ਐਲੀਜੀਬਲ ਹੈ। ਇੱਕ ਹੋਰ ਇੰਟਰਸਟਿੰਗ ਚੀਜ਼ ਹੈ ਕਿ ਜਿਹੜਾ ਤੁਹਾਡਾ ਕ੍ਰੈਡੈਂਸ਼ੀਅਲ ਹੈਗੇ ਆ, ਜਿਹੜੇ ਤੁਹਾਨੂੰ ਮਿਲਦੇ ਆ, ਤੁਸੀਂ ਅਲਬਰਟਾ ਤੋਂ ਪੜ੍ਹਾਈ ਕੀਤੀ ਹੈ, ਦੇ ਮਸਟ ਬੀ ਐਨ ਅਲਬਰਟਾ ਐਡਵਾਂਸ ਐਜੂਕੇਸ਼ਨ ਅਪਰੂਵਡ ਕ੍ਰੈਡੈਂਸ਼ੀਅਲ। ਫਿਰ ਹੈਗੀਆਂ ਵਰਕ ਐਕਸਪੀਰੀਅੰਸ ਰਿਕੁਆਇਰਮੈਂਟਸ। ਸੋ ਵਰਕ ਐਕਸਪੀਰੀਅੰਸ ਰਿਕੁਆਇਰਮੈਂਟਸ ਇਹ ਹੈ ਕਿ ਅਗਰ ਤੁਸੀਂ ਅਲਬਰਟਾ 'ਚ ਕੰਮ ਕੀਤਾ ਹੋਇਆ, ਰਾਈਟ, ਤਾਂ ਤੁਹਾਨੂੰ ਮਿਨੀਮਮ 12 ਮੰਥਸ ਆਫ ਫੁੱਲ ਟਾਈਮ ਵਰਕ ਐਕਸਪੀਰੀਅੰਸ ਚਾਹੀਦਾ ਇਨ ਯੂਰ ਕਰੰਟ ਆਕੂਪੇਸ਼ਨ ਇਨ ਅਲਬਰਟਾ ਵਿਦ ਇਨ ਦ ਲਾਸਟ 18 ਮੰਥਸ। ਤੇ ਜੇ ਤੁਸੀਂ ਅਲਬਰਟਾ ਜਾਂ ਤੋਂ ਆਊਟਸਾਈਡ ਹੋ, ਚਾਹੇ ਕੈਨੇਡਾ ਹੋ, ਚਾਹੇ ਅਬਰੋਡ ਹੋ, ਚਾਹੇ ਇੰਡੀਆ ਤੋਂ ਕਿਤੋਂ ਵੀ, ਤਾਂ ਤੁਹਾਡੇ ਕੋਲ ਮਿਨੀਮਮ 24 ਮੰਥਸ ਦਾ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ ਫੁੱਲ ਟਾਈਮ ਇਨ ਯੂਰ ਕਰੰਟ ਆਕੂਪੇਸ਼ਨ ਇਨ ਕੈਨੇਡਾ ਔਰ ਅਬਰੋਡ ਵਿਦ ਇਨ ਦ ਲਾਸਟ 30 ਮੰਥਸ, ਰਾਈਟ। ਸੋ ਇਹ ਇੰਪੋਰਟੈਂਟ ਚੀਜ਼ ਹੈ। ਇਸ ਤੋਂ ਇਲਾਵਾ ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੋਲਡਰਸ ਹੈ, ਉਹਨਾਂ ਨੂੰ ਐਕਸਪੀਰੀਅੰਸ ਬਹੁਤ ਹੀ ਘੱਟ ਚਾਹੀਦਾ ਹੈਗਾ, ਐਂਡ ਵੀ ਆਰ ਟਾਕਿੰਗ ਹੇਅਰ ਅਬਾਊਟ ਸਪੈਸਿਫਿਕ ਟੂ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੂ ਹੈਵ ਡਨ ਦਾ ਪ੍ਰੋਗਰਾਮ ਫਰੋਮ ਅਲਬਰਟਾ, ਰਾਈਟ। ਉਹਨਾਂ ਨੂੰ ਸਿਰਫ 6 ਮਹੀਨੇ ਦਾ ਐਕਸਪੀਰੀਅੰਸ ਚਾਹੀਦਾ ਫੁੱਲ ਟਾਈਮ ਵਰਕ ਐਕਸਪੀਰੀਅੰਸ ਇਨ ਦੇਅਰ ਕਰੰਟ ਆਕੂਪੇਸ਼ਨ ਇਨ ਅਲਬਰਟਾ ਵਿਦ ਇਨ ਦ ਲਾਸਟ 18 ਮੰਥਸ। ਤੇ ਦੂਜੀ ਗੱਲ ਹੈ ਕਿ ਜਿਹੜਾ ਆਕੂਪੇਸ਼ਨ ਹੈ ਮਸਟ ਬੀ ਰਿਲੇਟਡ ਟੂ ਯੋਰ ਫੀਲਡ ਆਫ ਸਟੱਡੀ ਇਨ ਅਲਬਰਟਾ। ਸੋ ਇਸ ਤੋਂ ਇਲਾਵਾ ਕੀ ਹੈਗਾ ਕਿ ਜਿਹੜਾ ਵਰਕ ਐਕਸਪੀਰੀਅੰਸ ਹੈਗਾ ਉਹ ਮਸਟ ਬੀ ਫੁੱਲ ਟਾਈਮ ਹੋਣਾ ਚਾਹੀਦਾ, 30 ਆਵਰਸ ਇਹਨੂੰ ਫੁੱਲ ਟਾਈਮ ਮੰਨਦੇ ਆ ਪਰ ਵੀਕ ਨੂੰ। ਮਸਟ ਬੀ ਫॉर द सेम occupation as your current occupation, must have been authorized by IRCC and with a valid temporary residence status if completed in Alberta or Canada। ਜੇ ਤੁਸੀਂ ਕੈਨੇਡਾ ਜਾਂ ਅਲਬਰਟਾ ਦੇ ਵਿੱਚ ਐਕਸਪੀਰੀਅੰਸ ਹੈ ਤਾਂ ਤੁਹਾਡੇ ਕੋਲੇ ਉਸ ਟਾਈਮ ਵੈਲਿਡ ਟੈਂਪਰੇਰੀ ਰੈਜ਼ੀਡੈਂਸ ਸਟੇਟਸ ਹੋਣਾ ਚਾਹੀਦਾ ਸੀ, ਰਾਈਟ। ਇਸ ਤੋਂ ਇਲਾਵਾ ਉਹ ਕਹਿ ਰਿਹਾ ਕਿ ਕੋਈ ਵੀ ਜਿਹੜਾ ਵਰਕ ਐਕਸਪੀਰੀਅੰਸ ਉਹ ਸਟੱਡੀ ਦੇ ਦੌਰਾਨ ਜਾਂ ਵਰਕ ਕੋਆਪ ਵਰਕ ਪਰਮਿਟ ਦੇ ਦੌਰਾਨ ਉਹ ਨਹੀਂ ਕੰਸੀਡਰ ਹੋਊਗਾ, ਪਰ ਉਹਨਾਂ ਨੇ ਐਕਸੈਪਸ਼ਨ ਦਿੱਤੀ ਹੈ। ਐਕਸੈਪਸ਼ਨ ਉਹ ਹੈ ਕਿ ਅਗਰ ਤੁਸੀਂ ਅਲਬਰਟਾ ਦੇ ਪੋਸਟ ਸਟੈਂਡਰਡ ਇੰਸਟੀਟਿਊਸ਼ਨ ਤੋਂ ਪੇਡ ਕੋਆਪ ਵਰਕ ਕੀਤਾ ਹੈ, ਉਹ ਮਸਟ ਬੀ ਪੇਡ ਐਂਡ ਫੁੱਲ ਟਾਈਮ, ਤੋਂ 30 ਆਵਰਸ ਦਾ ਹੋਣਾ ਚਾਹੀਦਾ ਹੈਗਾ। work experience related to your current occupation and for work experience all gained in Alberta। ਸੋ ਆ 3 ਕੰਡੀਸ਼ਨਾਂ ਮੀਟ ਕਰ ਹੋਣੀਆਂ ਚਾਹੀਦੀਆਂ ਅਗਰ ਤੁਸੀਂ ਆਪਣਾ ਕੋਆਪ ਜਾਂ ਇੰਟਰਨਸ਼ਿਪ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਕਾਊਂਟ ਕਰਵਾਉਣਾ ਹੈਗਾ, ਰਾਈਟ। ਹੁਣ ਆਪਾਂ ਗੱਲ ਕਰਦੇ ਹਾਂ ਐਲੀਜੀਬਲ ਆਫਰਸ। ਤੋਂ ਪਹਿਲਾਂ ਤਾਂ ਬੋਨਾਫਾਈਡ ਜੌਬ ਆਫਰ ਹੋਣੀ ਚਾਹੀਦੀ ਹੈ, ਰਾਈਟ, ਤੇ ਫॉर a full time job offer, right, from an Alberta employer। So Alberta employer कौन है? Must be incorporated and registered by or under an act of legislature of a province, territory or Parliament of Canada and operating as a business that has established production capability, plant, place or place of business in Alberta। फिर है job offer। So job offer ਕਿਹੋ ਜਿਹੀ ਹੋਣੀ ਚਾਹੀਦੀ ਹੈ? Must be signed by you and your Alberta employer and must offer continuous paid work, full time work, minimum 30 hours per week होना चाहिए, employment of 12 months or more and work in your current occupation, and wages and benefits that meet provincial minimum wage and meets or exceed the requirements set out in your LMI। ਜੇ LMI ਵਾਲਾ ਸੀਗਾ ਵਰਕ ਪਰਮਿਟ ਤੇ ਹੋ ਤਾਂ ਤੁਹਾਡੀ ਸੇਮ ਜਿਹੜੀ ਹੈਗੀ ਇਨਕਮ ਹੋਣੀ ਚਾਹੀਦੀ ਜਾਂ ਉਸ ਤੋਂ ਵੱਧ ਹੋਣੀ ਚਾਹੀਦੀ, ਘੱਟ ਨਹੀਂ ਹੋ ਸਕਦੀ। ਤੇ ਜੇ ਤੁਸੀਂ LMI ਐਗਜ਼ੈਂਪਟ ਹੈ then meet and exceed the lowest starting wage for your occupation for all industries in Alberta as set out in the ALIS website। ਜਿਹੜੀ ਅਲਬਰਟਾ ਦੀ ਵੈਬਸਾਈਟ ਉਹਨਾਂ ਨੇ ਦੱਸਿਆ ਹੋਇਆ ਕਿ ਕੀ ਇਸ ਪਾਰਟਿਕੂਲਰ ਆਕੂਪੇਸ਼ਨ ਦੇ ਕਿੰਨੀ ਲੋਐਸਟ ਵੇਜ ਹੋਣੀ ਚਾਹੀਦੀ ਹੈ, ਉਹ ਮੀਟ ਹੋਣੀ ਚਾਹੀਦੀ ਹੈਗੀ ਹੈ। ਸੋ ਐਪਲੀਕੇਸ਼ਨ ਦਾ ਪ੍ਰੋਸੈਸ ਵੀ ਕਾਫੀ ਸਿੰਪਲ ਹੈਗਾ। ਪਹਿਲਾਂ ਤੁਸੀਂ ਅਪਲਾਈ ਕਰਦੇ ਹੋ ਟੂ AAIP ਆਨਲਾਈਨ ਪੋਰਟਲ, ਤੁਸੀਂ ਆਪਣੀ ਐਪਲੀਕੇਸ਼ਨ ਕੰਪਲੀਟ ਕਰਦੇ ਹੋ, ਡਾਕੂਮੈਂਟਸ ਸਾਰੇ ਅਪਲੋਡ ਕਰ ਦਿੰਦੇ ਹੋ ਤੇ ਤੁਸੀਂ ਸਬਮਿਟ ਕਰਦੇ ਹੋ ਐਪਲੀਕੇਸ਼ਨ। ਫਿਰ 24 ਆਵਰਸ ਦੇ ਅੰਦਰ ਤੁਸੀਂ $500 ਦੀ ਜਿਹੜੀ ਐਪਲੀਕੇਸ਼ਨ ਫੀ ਹੈ ਉਹ ਪੇ ਕਰਨੀ ਹੈਗੀ ਹੈ। ਤੇ ਜੇ ਤੁਹਾਡੀ ਐਪਲੀਕੇਸ਼ਨ ਅਪਰੂਵ ਹੋ ਜਾਂਦੀ ਹੈ ਐਂਡ ਦੈਨ ਯੂ ਵਿਲ ਬਿਕਮ ਅ ਪ੍ਰੋਵਿੰਸ਼ੀਅਲ ਨੋਮੀਨੀ, ਤੇ ਤੁਹਾਨੂੰ ਜਿਹੜਾ ਨੋਮੀਨੇਸ਼ਨ ਪੈਕੇਜ ਹੈ ਉਹ ਥਰੂ ਈਮੇਲ ਆ ਜਾਂਦਾ ਹੈ। ਐਂਡ ਜਦੋਂ ਤੁਹਾਨੂੰ ਨੋਮੀਨੇਸ਼ਨ ਮਿਲ ਜਾਂਦਾ ਹੈ ਦੈਨ ਯੂ ਅਪਲਾਈ ਟੂ IRCC as soon as possible and your nomination is valid for 6 months। So 6 months ਦੇ ਅੰਦਰ ਅੰਦਰ ਤਾਂ ਤੁਸੀਂ ਆਪਣੀ ਫਾਈਲ ਉਹ ਲਾਉਣੀ ਜ਼ਰੂਰੀ ਹੀ ਹੈ, ਰਾਈਟ।
ਇਸ ਤੋਂ ਇਲਾਵਾ ਆਪਾਂ ਗੱਲ ਕਰ ਸਕਦੇ ਕਿ ਜੇ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ ਤਾਂ ਕੁਝ ਆਪਸ਼ਨਸ ਅਵੇਲੇਬਲ ਹੋ ਸਕਦੀਆਂ, ਜਿਵੇਂ ਇੱਕ ਆਪਸ਼ਨ ਤਾਂ ਇਹ ਹੈ ਕਿ ਤੁਸੀਂ ਆਪਣਾ ਐਲਐਮਆਈ ਜਾਂ ਨਵੀਂ ਐਲਐਮਆਈ ਲੈ ਲਓ, ਤਾਂ ਉਹਦੇ ਨਾਲ ਐਕਸਟੈਂਡ ਹੋ ਸਕਦਾ ਹੈ। ਤੇ ਜੇ ਤੁਸੀਂ ਐਲਐਮਆਈ ਐਗਜ਼ੈਂਪਟ ਵਰਕ ਪਰਮਿਟ ਤੇ ਤਾਂ ਤੁਸੀਂ ਉਹਦੀ ਐਕਸਟੈਂਸ਼ਨ ਅਪਲਾਈ ਕਰ ਸਕਦੇ ਹੋ। ਤੀਜਾ ਹੈ ਕਿ ਜੇ ਤੁਸੀਂ ਬ੍ਰਿਜਿੰਗ ਓਪਨ ਵਰਕ ਪਰਮਿਟ ਲਈ ਐਲੀਜੀਬਲ ਹੈਗੇ ਹੋ, ਉਹਦੀਆਂ ਕੁਝ ਕੰਡੀਸ਼ਨਸ ਹੈਗੀਆਂ। ਫੋਰ ਐਗਜ਼ਾਮਪਲ ਤੁਸੀਂ ਅਪਰੂਵਡ ਇਨ ਪ੍ਰਿੰਸੀਪਲ ਹੋਣੇ ਚਾਹੀਦੇ ਹੋ, ਤੇ ਤੁਸੀਂ ਉਦੋਂ ਕੈਨੇਡਾ 'ਚ ਹੀ ਰਹਿੰਦੇ ਹੋਣੇ ਚਾਹੀਦੇ ਹੋ। ਸੋ ਸਮ ਅਦਰ ਰਿਕੁਆਇਰਮੈਂਟਸ, ਤਾਂ ਤੁਸੀਂ ਦੇਖੋ ਕਿ ਬ੍ਰਿਜਿੰਗ ਓਪਨ ਵਰਕ ਪਰਮਿਟ ਲਈ ਐਲੀਜੀਬਲ ਹੈਗੇ ਹੋ ਕਿ ਨਹੀਂ। ਜੇ ਉਹ ਤਿੰਨੋਂ ਵੀ ਨਹੀਂ ਐਲੀਜੀਬਲ ਹੈ ਤਾਂ ਤੁਹਾਨੂੰ ਅੰਡਰ ਸੈਕਸ਼ਨ ਰੈਗੂਲੇਸ਼ਨ 204 ਡੀ ਤੁਸੀਂ ਵਰਕ ਪਰਮਿਟ ਸਪੋਰਟ ਲੈਟਰ ਯੂਜ਼ ਕਰ ਸਕਦੇ ਹੋ, ਰਿਕੁਐਸਟ ਕਰ ਸਕਦੇ ਹੋ। ਉਸ ਦੇ ਬੇਸ ਤੇ ਤੁਸੀਂ ਆਪਣਾ ਜਿਹੜਾ ਵਰਕ ਪਰਮਿਟ ਉਹ ਐਕਸਟੈਂਡ ਕਰਾ ਸਕਦੇ ਹੈਗੇ ਹੋ, ਰਾਈਟ। ਤੇ ਇਫ ਯੂ ਨੀਡ ਐਨੀ ਹੈਲਪ, ਮਾਈ ਕੰਟੈਕਟ ਇਨਫੋਰਮੇਸ਼ਨ ਇਜ਼ 4378487200। ਤੁਸੀਂ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਬਾਈ ਗੋਇੰਗ ਟੂ ਮਾਈ ਵੈਬਸਾਈਟ ਵਿਚ ਇਜ਼ www.dilimigration.com। You can also subscribe to my channel. My channel handle is at DIL Sandhu Talks, ਜਿਹਦੇ ਵਿੱਚ ਮੈਂ ਕਾਫੀ ਸਾਰੀ ਵੀਡੀਓਜ਼ ਬਣਾਉਂਦਾ ਰਹਿਣਾ। ਐਂਡ ਇਫ ਯੂ ਲਾਈਕ ਦਿਸ ਵੀਡੀਓ, ਪਲੀਜ਼ ਲਾਈਕ ਵੀ ਕਰਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਐਂਡ ਮੇਬੀ ਹਿਟ ਦ ਬੈਲ ਆਈਕਨ ਐਜ਼ ਵੈਲ, ਕਿ ਤਾਂ ਜੋ ਯੂ ਆਰ ਨੋਟੀਫਾਈਡ ਐਵਰੀ ਟਾਈਮ ਆਈ ਕ੍ਰੀਏਟ ਅ ਨਿਊ ਵੀਡੀਓ ਐਂਡ ਪੋਸਟ ਔਨ the YouTube channel. So thank you so much, and I wish you all the best for your Canadian journey.